जिथे नवजोत सिंह सिद्धू बीते दिन एक चोन रैली विच अपनी ही सरकार नूं एसटीएफ दी रिपोर्ट जनतक करन दी धमकी दिंदिआं मरण वर्त ते बैठण दा ऐलान कर दिंदे हन। उत्थे ही सिद्धू दे तेवर नरम नहीं दिखाई दे रहे, जबकि सिद्धू वल्लों एक प्रेस कॉन्फ्रेंस करदिआं कहा गया कि साडे लई साडे गुरु दा सन्मान मुख है ते असीं जेकर गुरु नूं ही इंसाफ ना दवा सके तां होर कर वी की लवांगे। इस दे नाल ही सिद्धू वल्लों कैप्टन अमरिंदर सिंह नूं वी निशाना बनाया गया कि साढ़े चार साल तों बादलां नाल रल के सरकार चलाउंदे रहे ते उहनां वल्लों किसी भी किस्म की कार्रवाई नहीं की गई। तो इस दे नाल ही सिद्धू वल्लों बेअदबी के मुद्दे नूं वी जोर शोर नाल उठाया गया। इस दे नाल ही होर की कुछ किया नवजोत सिंह सिद्धू वल्लों उह वी तुहानूं उहनां दे मूहों ही सुणा दिंदे आ। अज मुख्यमंत्री बनन दी वी आधारशिला सी, इह सो दो वड्डियां आधारशिला रखियां ने बदलाव दिया, एक गुरु साहब की बेअदबी ते दूजा लखां मावां दे वलूंदरे दिलां दे विच उन्हां दे पुत्तां दी सिवियां दी अग जिहड़ी अज भी धधक रही है। इस करके मैनूं जिहड़ी गल करनी है, इह मेरा फर्ज भी है ते मेरा धर्म भी है। मेरी गल नूं समझदे हो तुसीं? इस करके मैं जिहड़ियां गल्लां कीतियां ने वह बड़ियां साफ है, पब्लिक डोमेन च ने, लेकिन मैं उन्होंने इस रूप च देखदा कि तीन निर्देश हाई कोर्ट दे चुके हैं। चलो यार मेरी ना मनो, पर हाई कोर्ट की तो मनो, हुण उदू उत्ते तो कोई है नहीं, सर्वोच्च अदालत। देखो मैं थोनू एग्जैक्ट वर्ड दसूंगा, 2021 दे विच ऑनरेबल हाई कोर्ट कहिंदा है कि ड्रग सप्लायर्स आर इंजॉइंग पॉलिटिकल पैटर्नेज, दे एस्केप पनिशमेंट, ओनली स्मॉल टाइम कैरियर्स आर कॉट। हे ऑन रिकॉर्ड है हाई कोर्ट दा, सर ए हाई कोर्ट दा 2021 दा, उन्हां दी ऑब्जर्वेशन है। ओ कहिंदे कि जिहड़े असली ने उन्हां नूं पॉलिटिकल पैटर्नेज है, उन्हें छोटे मोटे फड़ के बली दे बकरे बना खड़े कर देंदे। ए 2021 है, दूसरा दूसरा कोर्ट दा, कोर्ट दी ऑब्जर्वेशन। मित्रा मैं भी नहीं गल कर रहा, दूसरी गल तैनूं मैं सीआरएम नंबर भी दस देना, ठीक है, यह है 206/30/2021, ठीक है। दूसरा ऑब्जर्वेशन, जदों 12 लाख ट्रेमेडोल टैबलेट्स दा जिक्र आया सी, उदों कोर्ट दी ऑब्जर्वेशन है कि पंजाब स्टेट फंक्शनरीज फॉर रीजनस बेस्ट नोन टू दैम आर इंटेंशनली प्रोटेक्टिंग ड्रग ऑफेंडरस, के जान बुझ के, ये मैं नहीं कह रहा, ऑनरेबल हाई कोर्ट कह रहा, ऑब्जर्वेशन है उन्होंने कि जान बुझ के वो सुरक्षा कवच पा के रखते हैं ड्रग ऑफेंडर। हुण तुसीं रिपोर्ट देखो NDPS की, ये ब्यूरो है NDPS, वो कहना जेड़ा ड्रग रिलेटेड क्राइम ने पंजाब नंबर वन, ते आज जेड़े लै गए वो कहते होंगे सी 4 हफ्तों च खत्म कर देंगे। मेरी गल नूं समझो कि जो मैं गल कह रहा वो तथ्यों के आधार के उत्ते कह रहा। नाओ सब तो पहला एक कदों होया कि जी रिपोर्ट हाई कोर्ट दे विच सबमिट हुई, ईडी दी रिपोर्ट, ईडी दी रिपोर्ट November 2017 च पंजाब दे एसटीएफ नूं हैंडओवर कीती हाई कोर्ट दे निर्देश दे उत्ते, ते फरवरी 2018 दे विच एसटीएफ दी रिपोर्ट हाई कोर्ट दे विच नवकिरण जी दे कहण दे उत्ते दायर हुंदी। ते दोनों टाइम दे उत्ते हाई कोर्ट दा निर्देश है, कोर्ट दा निर्देश है भी तुसी लीगल पैरामीटर्स नूं सही रखदे होए, मद्देनजर रखदे होए एक्शन लो, ठीक है। ये दो निर्देश कोर्ट दे ने, ते मैनूं ये समझ नहीं आउंदी भी सानू की दिक्कत है, एक की दा पै, ये कौन रोक रहा है कि असी रिपोर्ट्स पेश नहीं कर रहे।
ਇਹ ਤੇ ਭਾਈ ਇਹਨਾਂ ਨੇ ਖਾਨਾ ਪੂਰਤੀ ਕਰਤੀ ਉਹਨਾਂ ਨੇ ਕੰਟੈਂਪਟ ਪੈਂਦਾ ਹੈ। ਤੀਜਾ ਨਿਰਦੇਸ਼ ਕਿ ਤੁਸੀਂ 6 ਮਹੀਨਿਆਂ ਦੇ ਵਿੱਚ ਪ੍ਰੈਫਰੇਬਲੀ ਕਿਹਾ ਕੋਰਟ ਕਿ ਤੁਸੀਂ ਬੇਅਦਬੀ ਦਾ ਉਹ ਪੂਰਾ ਕਰੋ, ਕਿਹਾ ਕਿ ਨਹੀਂ ਕਿਹਾ? ਜਦੋਂ 6 ਮਹੀਨੇ ਤੋਂ ਇੱਕ ਦਿਨ ਬਾਅਦ ਹੋਇਆ ਤੇ ਮੈਂ ਕਿਹਾ ਕਿੱਥੇ ਚਾਰਜਸ਼ੀਟ? ਉਹਦਾ ਕਾਰਨ ਹੈ, ਉਹ ਕਿਵੇਂ ਆ ਸਕਦੀ ਹੈ ਜਦੋਂ ਪ੍ਰਾਈਮ ਅਕਿਊਜ਼ਡ ਜਦੋਂ ਪ੍ਰਾਈਮ ਅਕਿਊਜ਼ਡ ਸੁਮੇਧ ਸਿੰਘ ਸੈਣੀ ਨੂੰ ਤੁਸੀਂ ਬਲੈਂਕਟ ਬੇਲ ਦਵਾ ਦਿੰਦੇ ਹੋ, ਤੇ ਜਦੋਂ ਤੁਸੀਂ ਬਲੈਂਕਟ ਬੇਲ ਦਵਾ ਦਿੰਦੇ ਹੋ ਮੈਂ ਸਮਝ ਸਕਦਾ ਕਿ ਜੀ ਬਲੈਂਕਟ ਬੇਲ ਕੇ ਵਕੀਲ ਨੂੰ ਫੜ ਕੇ ਲੈ ਲਈ ਆ ਗਏ ਹੈ, ਪਰ ਭਾਈ ਸਰਕਾਰ ਦੀ ਇੰਟੈਂਟ ਇਹ ਸਭ ਪੁੱਛਦੇ ਆ ਥੱਲੇ। ਮੈਂ ਪੁੱਛਦਾ ਸਰਕਾਰ ਦੀ ਇੰਟੈਂਟ ਕੀ ਹੈ? ਜੇ ਸੈਣੀ ਨੂੰ ਬਲੈਂਕਟ ਬੇਲ ਮਿਲ ਗਈ ਤੇ ਤੁਸੀਂ SLP ਪਾਈ? ਜੇ ਕੋਈ SLP ਪਾਈ ਭਾਈ, ਇੱਥੇ ਤਾਂ ਕਿਸੇ ਅਫਸਰ ਦਾ ਰੌਲਾ ਪੈ ਜਾਂਦਾ ਤੇ ਸ਼ਾਮ ਨੂੰ ਚਿਦੰਬਰਮ ਸਾਹਿਬ ਆ ਕੇ ਖੜ ਜਾਂਦੇ, ਐਂ ਕਰਕੇ ਟਾਂ ਕਰਕੇ ਵੋਟ ਟਾਈ ਲਾ ਕੇ ਖੜਦੇ ਕਿ ਨਹੀਂ? ਤੇ ਇਹ ਮੇਰੇ ਗੁਰੂ ਦੀ ਬੇਅਦਬੀ, ਹਾਂਜੀ। ਪ੍ਰਾਈਮ ਅਕਿਊਜ਼ 10 September ਨੂੰ ਬਲੈਂਕਟ ਬੇਲ ਮਿਲਦੀ ਹੈ, ਠੀਕ ਹੈ ਜੀ? 10 September ਨੂੰ ਬਲੈਂਕਟ ਬੇਲ ਮਿਲਦੀ ਹੈ। ਅੱਜ 2.5 ਮਹੀਨੇ ਤੋਂ ਉੱਤੇ ਹੋ ਗਏ, 3 ਮਹੀਨੇ ਹੋਣ ਵਾਲੇ ਆ, ਤੇ 3 ਮਹੀਨਿਆਂ ਦੇ ਵਿੱਚ ਜੇ ਕੋਈ SLP ਪਾਈ ਹੋਵੇ ਤਾਂ ਮੈਂ ਮੰਨੂੰਗਾ। ਹਾਂ ਜੀ, ਮੇਰੀ ਗੱਲ ਨੂੰ ਸੁਣ, ਮੈਂ ਮੇਰੇ ਕੋਲ ਪ੍ਰਧਾਨਗੀ ਦੀ ਪਾਵਰ ਹੈ, ਮੈਂ ਆਪਣਾ ਸੰਗਠਨ ਬਣਾ ਕੇ ਦੇਤਾ। ਸੁਣ ਲੈ, ਮੈਂ ਆਪਣਾ ਸੰਗਠਨ ਬਣਾ ਕੇ ਦੇਤਾ, ਬੜੀ ਦੇਰ ਪਹਿਲਾਂ ਨਾ ਦਿੱਤਾ, ਜਿੱਦਣ ਮੈਨੂੰ ਕੁਰਸੀ ਤੇ ਪਾਇਆ ਸੀ ਨਾ ਦੁਬਾਰਾ ਮੇਰੇ ਬੌਸ ਹਰੀਸ਼ ਜੀ ਨੇ, ਤੇ ਮੈਂ ਉਹਨਾਂ ਨੂੰ ਸਾਰੇ ਦਾ ਸਾਰਾ DCC ਪ੍ਰੈਜ਼ੀਡੈਂਟ ਤੇ DCC ਪ੍ਰੈਜ਼ੀਡੈਂਟਾਂ ਦੇ ਨਾਲ ਸਾਰੇ ਸਪੋਕਸਮੈਨ ਫੜਾ ਕੇ ਦੇ, ਤੇ ਘੱਟ ਤੋਂ ਘੱਟ ਨਹੀਂ 500 ਬੰਦਿਆਂ ਦੀ ਹੋਰ ਲਿਸਟ ਦੇ ਦੂੰ ਇੱਕ ਦਿਨ ਦੇ ਅੰਦਰ ਅੰਦਰ, ਮੇਰਾ ਕੰਮ ਮੈਂ ਕਰੀ ਜਾਣਾ। ਤਾਲਮੇਲ ਨਹੀਂ ਹੈ ਸੰਗਠਨ ਔਰ ਸਰਕਾਰ ਦਾ? ਨਹੀਂ ਨਹੀਂ, ਇਹ ਬਿਲਕੁਲ ਨਹੀਂ, ਇਹ ਬਿਲਕੁਲ ਹੀ ਗੱਲ ਨਹੀਂ ਹੈ, ਇਹ ਗੱਲ ਸੁਣੋ, ਬਿਲਕੁਲ ਗੱਲ ਨਹੀਂ ਹੈ। ਇਹਦਾ ਮਤਲਬ ਪਿਛਲੇ 5 ਸਾਲਾਂ ਦੇ ਵਿੱਚੋਂ ਇਹ ਸੰਗਠਨ ਨੇ ਕਰਾਉਣਾ ਸੀ? ਕੀ ਕਰੀ ਜਾਣਾ ਯਾਰ? ਇਹ ਦੇਖੋ ਮੇਰੀ ਗੱਲ ਨੂੰ ਸੁਣੋ ਯਾਰ, ਦੇਖੋ ਮੇਰੀ ਗੱਲ ਨੂੰ ਸੁਣੋ, ਇਹ ਬਿਲਕੁਲ ਸਿੱਧੀ ਜੀ ਗੱਲ ਹੈ। ਇਸ ਆਧਾਰਸ਼ਿਲਾ ਦੇ ਬੇਸ ਦੇ ਉੱਤੇ ਮੁੱਖ ਮੰਤਰੀ ਬਣੇ, ਇਸ ਆਧਾਰਸ਼ਿਲਾ ਦੇ ਬੇਸ ਦੇ ਉੱਤੇ ਸਰਕਾਰਾਂ ਬਣੀਆਂ, ਤੇ ਐਸ ਪਾਰਟੀ ਮੈਂ ਕਹਿ ਰਿਹਾ ਵੀ ਭਾਈ ਲੋਕਾਂ 'ਚ ਜਾਣਾ ਹੈ, ਤੇ ਸਾਡੀ ਨੂੰ ਬਣੀ ਨੂੰ ਵੀ 60-70 ਦਿਨ ਹੋ ਗਏ ਕਿ ਨਹੀਂ? ਤੇ ਇਹ ਤਾਲਮੇਲ ਹੀ ਹੈ ਕਿ ਹਰ ਥਾਂ ਦੇ ਉੱਤੇ ਮੈਂ ਕਹਿੰਦਾ, ਹਰ ਜਗ੍ਹਾ ਦੇ ਉੱਤੇ ਮੈਂ ਕਹਿੰਦਾ, ਸਟੇਜ ਤੇ ਖੜ ਕੇ ਕਹਿੰਦਾ, ਪਬਲਿਕਲੀ ਕਹਿੰਦਾ, ਜੇ ਪਬਲਿਕ ਮੈਨੂੰ ਕਹਿੰਦੀ ਹੈ ਤਾਂ ਮੈਂ ਪਬਲਿਕਲੀ ਹੀ ਕਹਿੰਦਾ ਕਿ ਭਾਈ ਤੁਸੀਂ SLP ਨਹੀਂ ਦਾਇਰ ਕਰ ਸਕੇ, ਤੇ ਫਿਰ ਮੈਨੂੰ ਇੱਕ ਗੱਲ ਦੱਸੋ, ਫਿਰ ਇਨਵੈਸਟੀਗੇਸ਼ਨ ਕੰਪਲੀਟ ਕਿਵੇਂ ਹੋਊਗੀ? ਮੈਨੂੰ ਐਂ ਦੱਸੋ ਕਿਹੜੀ ਕੜੀ ਹੈ? ਵਿਧਾਨ ਸਭਾ ਦੇ ਵਿੱਚ ਵੱਡੇ ਵੱਡੇ ਮੰਤਰੀਆਂ ਨੇ ਖੜੇ ਹੋ ਕੇ ਕਿਹਾ ਸੀ ਕਿ ਅਸੀਂ ਆਉਣ ਵਾਲੇ 1-2 ਮਹੀਨੇ ਦੇ ਮੈਂ ਸਹੀ ਝੋਲੀ ਅੱਡੀ ਸੀ, ਸਮਝਾ ਨਾ, ਆਪਣੇ ਲਈ ਕਦੇ ਵੋਟ ਨਹੀਂ ਮੰਗੀ ਮੈਂ, ਸਮਝਾ ਨਹੀਂ? ਤੇ ਵੱਡੇ ਵੱਡੇ ਮੰਤਰੀਆਂ ਨੇ ਕਿਹਾ ਸੀ, ਸੁਮੇਧ ਸੈਣੀ ਲਿੰਕ ਹੈ, ਤੇ ਜਦੋਂ ਤੁਹਾਡੇ ਬੰਦੇ ਸਾਰੀ ਇਨਵੈਸਟੀਗੇਸ਼ਨ ਕੰਪਲੀਟ ਕਰ ਲਈ, ਉਸ ਬੰਦੇ ਦੀ ਬਲੈਂਕਟ ਬੇਲ ਨੂੰ ਤੋੜਨ ਲਈ SLP ਨਹੀਂ ਪਾ ਸਕਦੇ ਬਾਈ ਜੀ, 3 ਮਹੀਨੇ ਹੋ ਗਏ, ਤੇ ਫਿਰ ਮੈਨੂੰ ਤੁਸੀਂ ਦੱਸੋ ਕਿਵੇਂ ਕੰਪਲੀਟ ਹੋਊ ਜੀ? ਤੇ 6 ਮਹੀਨੇ ਬੀਤ ਗਏ, ਹੁਣ 7ਵਾਂ ਮਹੀਨਾ, ਠੀਕ ਹੈ? ਤੇ ਕੱਲ ਨੂੰ ਦੇਖੋ ਭਾਈ, ਇਹ ਤੇ ਮੈਂ ਤੁਹਾਡੇ ਰਾਹੀਂ ਹਰ ਵਾਰ ਗੱਲ ਕਰਦਾ, ਪਰ ਇਹ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਰਾਹੀਂ ਕਰਦਾ, ਮੈਂ ਪਹਿਲਾਂ ਕਹਿ ਚੁੱਕਿਆ, ਜਿੱਦਣ ਪਹਿਲਾ ਦਿਨ ਸੀ ਉਦਣ ਵੀ ਕਿਹਾ, ਹਰ ਹਫ਼ਤੇ ਰਿਮਾਈਂਡਰ ਦਿੰਦਾ, 10 ਦਿਨਾਂ ਬਾਅਦ ਦਿੰਦਾ, ਕੱਲ ਸਟੇਜ ਤੇ ਕਿਹਾ, ਇਹਦੇ 'ਚ ਮੇਰਾ ਕੀ ਇੰਟਰਸਟ ਹੈ ਭਾਈ? ਕੋਈ ਹੋਰ ਹੋਵੇ, ਜਿਹੜੇ ਪਹਿਲੇ ਪ੍ਰਧਾਨ ਸੀ ਬੜੇ ਬੜੇ ਜ਼ੋਰ ਸ਼ੋਰ ਦੇ ਨਾਲ ਪਾਉਂਦੇ ਆ, ਟਵੀਟੋ ਟਵੀਟੀ ਹੁੰਦੇ ਆ ਉਹ, ਹੈਂ, ਕਦੇ ਚੁੱਕੀ ਉਹਨਾਂ ਨੇ ਇਹੋ ਜਿਹੀ ਗੱਲ? ਹੈਂ, ਗੱਲ ਨੂੰ ਸਮਝ, ਕਿ ਸਵਾਲ ਇਹ ਹੈ ਕਿ ਅੱਜ ਦੀ ਡੇਟ ਦੇ ਵਿੱਚ ਤੁਸੀਂ ਪਿੰਡਾਂ 'ਚ ਜਾ ਕੇ ਦੇਖੋ, ਕਿਸੇ ਨਾਲ ਗੱਲ ਕਰਕੇ ਵੇਖੋ, ਇਹ ਬਹੁਤ ਵੱਡੇ ਮੁੱਦੇ ਨੇ, ਔਰ ਇਹ ਇਨਵੈਸਟੀਗੇਸ਼ਨ ਕੰਪਲੀਟ ਹੋਣੀ ਨਹੀਂ ਜਦ ਤੱਕ ਉਹ ਬਲੈਂਕਟ ਬੇਲ ਟੁੱਟਣੀ ਨਹੀਂ, ਉਹ ਕੜੀ ਜੁੜਨੀ ਨਹੀਂ। ਦ ਚੇਨ ਇਜ਼ ਐਸ ਸਟਰੋਂਗ ਐਸ ਦੀ ਵੀਕੈਸਟ ਲਿੰਕ, ਇਹ ਸਾਡੀ ਕਮਜ਼ੋਰ ਕੜੀ ਹੈ, ਇਹਨੂੰ ਤਗੜਾ ਕਰੀਏ। ਫਰੀ ਨੀ ਹੋਣਾ, ਇਹਨੂੰ ਇਸ ਤਰ੍ਹਾਂ ਕਰੋ, ਤੇ ਜੇ ਨਹੀਂ ਹੋਇਆ ਤੇ ਕਹਿਣਾ
ਤੇ ਭਾਈ ਉਹ ਵੀ ਤੇ ਮੰਨਦੇ ਆ ਵੀ ਪਾਰਟੀ ਸੁਪਰੀਮ ਹੈ ਪਰ ਸਰ ਦੋ ਤੁਸੀਂ ਕੀ ਆਧਾਰਸ਼ਿਲਾ ਸੀਗੀਆਂ ਦੋ ਦੋ ਚੀਜ਼ਾਂ ਦੇਖੋ ਮੈਂ ਤੁਹਾਨੂੰ ਫੇਰ ਕਹਿ ਰਿਹਾ ਕਿ ਇਹ ਹਰ ਤਰ੍ਹਾਂ ਦਾ ਤਾਲਮੇਲ ਹੈ ਲੇਕਿਨ ਕੋਈ ਇਹ ਨਾ ਕੱਲ ਨੂੰ ਕਵੇ ਕਿ ਸਿੱਧੂ ਸਾਹਿਬ ਤੂੰ ਪਬਲਿਕ ਨੂੰ ਜਵਾਬ ਦੇਈ ਸੀ ਤੇ ਤੂੰ ਪਬਲਿਕ ਦੇ ਵਿੱਚ ਜਵਾਬ ਨਹੀਂ ਦਿੱਤੇ ਮੈਂ ਪਹਿਲੇ ਦਿਨ ਦਾ ਜਵਾਬ ਦਿੰਦਾ ਵਿਧਾਨ ਸਭਾ ਤੋਂ ਲੈ ਕੇ ਲੋਕਾਂ ਦੀ ਅਦਾਲਤ ਚ ਜਦੋਂ ਦੀ ਸਰਕਾਰ ਬਣੀ ਹੈ ਮੈਂ ਉਦੋਂ ਦਾ ਜਵਾਬ ਦਿੰਦਾ ਔਰ ਇਹਦਾ ਇਹ ਮਤਲਬ ਨਹੀਂ ਵੀ ਮੈਂ ਕਿਸੇ ਦੇ ਖਿਲਾਫ ਹਾਂ ਮੇਰਾ ਪੂਰਾ ਤਾਲਮੇਲ ਹੈ ਲੇਕਿਨ ਮੈਂ ਗੁਰੂ ਦੇ ਪੱਖ ਚ ਹਾਂ ਮੈਂ ਕੱਲ ਵੀ ਕਿਹਾ ਤੇ ਮੈਂ ਅੱਜ ਵੀ ਕਹਿ ਦਿੰਦਾ ਪਿੰਡ ਪਿੰਡੋਂ ਉੱਤੇ ਸ਼ਹਿਰ ਜ਼ਿਆਦਾ ਬੰਦੇ ਹੁੰਦੇ ਆ ਉਦੋਂ ਉੱਤੇ ਸੂਬਾ ਪੰਜਾਬ ਜਿਹੜਾ ਮੇਰੀ ਮੇਰੀ ਪੱਗ ਤੋਂ ਵੀ ਉੱਤੇ ਹੈ ਦੇਸ਼ ਮਾਂ ਬਾਪ ਉਦੋਂ ਉੱਤੇ ਬੀਜ ਰੂਪੀ ਤਾਕਤ ਨੂੰ ਅੰਕੁਰਿਤ ਕਰਨ ਵਾਲਾ ਅਸੰਖਯ ਸੰਭਾਵਨਾ ਵਾਲਾ ਮੇਰਾ ਗੁਰੂ ਵਿਰੋਧੀ ਬਹੁਤ ਤਾਰੀਫ ਕਰਦੇ ਤੁਹਾਡੀ ਸਮਝਿਆ ਤੇ ਵਿਰੋਧੀ ਬਹੁਤ ਤਾਰੀਫ ਕਰਦੇ ਆ ਉਹ ਗੁਰੂ ਉਹ ਇਸ ਕਰ ਜਿਹੜਾ ਵੀ ਤਾਰੀਫ ਕਰੇ ਨਾ ਕਰੇ ਮੈਨੂੰ ਉਹਦੀ ਕਦੇ ਚਿੰਤਾ ਨਹੀਂ ਦੁਨੀਆ ਮੇ ਸਭ ਬੜਾ ਚੰਗਾ ਕੰਮ ਕਰਦੇ ਆ ਮੈਂ ਕਹਿੰਦਾ ਗੱਲ ਲੋਕਾਂ ਦੀ ਰੱਖਦੇ ਹੋ ਪਰ ਦੁਨੀਆ ਮੇ ਸਭ ਬੜਾ ਰੋਗ ਮੇਰੇ ਬਾਰੇ ਮੇ ਕੀ ਕਹਿਣਗੇ ਲੋਕ ਪਰ ਹੱਲ ਕੀ ਸਿੱਧੂ ਸਾਹਿਬ ਅੱਜ ਗੁਰੂ ਨੇ ਜਵਾਬ ਦਈਆਂ ਹੱਲ ਪਹਿਲਾਂ ਨਿਕਲ ਰਹੇ ਆ ਹੱਲ ਦੇਖੋ ਤੁਸੀਂ ਬਿਜਲੀ ਦਾ ਹੱਲ ਨਿਕਲਿਆ ਕਿ ਨਹੀਂ ਨਿਕਲਿਆ ਠੀਕ ਹੈ ਰੇਤੇ ਵਾਲਾ ਨਿਕਲਿਆ ਕਿ ਨਹੀਂ ਨਿਕਲਿਆ ਮਾਫੀ ਇਹਦਾ ਵੀ ਨਿਕਲੂਗਾ ਦੇਖਿਓ ਤੁਸੀਂ ਐ ਕਾ ਕੇ ਜਿੱਟਾ ਦੂੰਗਾ ਮੈਂ ਕਿਹਾ ਜੇ ਇਹ ਨਹੀਂ ਸਿੱਧੂ ਸਾਹਿਬ ਇਹਦਾ ਨਿਕਲੂਗਾ ਧਿਆਨ ਨਾਲ ਸਮਝੋ ਜੀ ਨਿਕਲਣਾ ਪ੍ਰਯਾਸ ਨਾਲ ਨਿਕਲਣਾ ਪ੍ਰਯਾਸ ਨਾਲ ਹੈ ਨਾ ਤੇ ਪ੍ਰਯਾਸ ਕਰੋ ਮੈਂ ਕਹਿ ਰਿਹਾ ਕਿ ਭਾਈ ਵੀ ਮੈਂ ਕਹਿ ਰਿਹਾ ਦੇਖੋ ਸਮਾਂ ਜੇ ਪੌਣੇ ਪੰਜ ਸਾਲ ਉਹ ਸੁੱਤਾ ਪਿਆ ਰਿਹਾ ਤੇ ਕੱਲ ਦੇਖ ਲਓ ਮੇਅਰ ਨੂੰ ਬਚਾਉਂਦਾ ਸੀ ਉਹਦੇ ਆਹ ਦਿਨ ਆ ਗਏ ਮੇਰੀ ਗੱਲ ਨੂੰ ਸੁਣੋ ਉਦੋਂ ਦੇ ਮੁੱਖ ਮੰਤਰੀ ਹੀ ਹੋਮ ਮਿਨਿਸਟਰ ਸੀ ਠੀਕ ਹੈ ਰਾਈਟ ਹੁਣ ਸਾਡੇ ਕੋਲ ਦੋ ਦੋ ਬਾਹਾਂ ਨੇ ਹੁਣ ਸਾਡੇ ਕੋਲ ਦੋ ਧਾਰੀ ਤਲਵਾਰ ਹੈ ਦੋਨੋਂ ਪਾਸੇ ਵਾਰ ਹੋਣ ਦੋਨੋਂ ਪਾਸੋਂ ਕਾਰਵਾਈ ਹੋਵੇ ਇੱਕ ਪਾਸੇ ਮੇਰਾ ਵੱਡਾ ਭਰਾ ਹੈ ਦੂਜੇ ਪਾਸੇ ਸਾਡਾ ਚੀਫ ਮਿਨਿਸਟਰ ਹੈ ਇਹ ਹੋਊਗਾ ਤੇ ਖੋਲੋ ਪੋਤੜੇ ਹੋਏਗਾ ਮੈਂ ਕਹਿੰਦਾ ਜਬ ਤੱਕ ਸਵਾਸ ਹੈ ਤਬ ਤੱਕ ਆਸ ਖਤਮ।